ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਆਪਣੇ ਮਨ ਨਾਲ ਜੰਗ ਲੜ ਰਹੇ ਹੋ? ਇੱਕ ਅਜਿਹੀ ਲੜਾਈ ਜਿਸ ਲਈ ਤੁਸੀਂ ਕਦੇ ਤਿਆਰ ਨਹੀਂ ਸੀ ਤੇ ਜਿਸ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਸੀ। ਇਹ ਖਿੱਚੋ ਤਾਂ ਤੁਹਾਡੇ ਚਰਿੱਤਰ ਦੀ ਕੋਈ ਕਮੀ ਨਹੀਂ, ਇਹ ਤੁਹਾਡੀ ਹਉਮੈ ਹੈ ਜੋ ਅਕਾਲ ਪੁਰਖ ਦੀ ਰਜ਼ਾ ਅੱਗੇ ਸਮਰਪਣ ਕਰਨ ਤੋਂ ਬਚਣ ਲਈ ਬੜੀ ਬੇਚੈਨੀ ਨਾਲ ਆਪਣਾ ਕਿਲਾ ਉਸਾਰ ਰਹੀ ਹੈ। ਜੇਕਰ ਤੁਸੀਂ ਮਾਨਸਿਕ ਬਗਾਵ ਦੇ ਇਸ ਚੱਕਰ ਵਿੱਚ ਫਸਿਆ ਹੋਇਆ ਮਹਿਸੂਸ ਕਰਦੇ ਹੋ ਤਾਂ ਹੁਣ ਸਮਾਂ ਆ ਗਿਆ ਹੈ ਹਉਮੈ ਦੀਆਂ ਇਹਨਾਂ ਦੀਵਾਰਾਂ ਨੂੰ ਢਾਹ ਦਿੱਤਾ ਜਾਵੇ, ਆਖਰਕਾਰ ਸ਼ਾਂਤੀ ਹਾਸਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲਾਰ ਮਹੱਲਾ ਤੀਜਾ, ਘਰ ਦੂਜਾ। ਇੱਕ ਓਂਕਾਰ ਸਤਿਗੁਰ ਪ੍ਰਸਾਦ। ਏ ਮਨ ਗਿਰਹਿ ਕਿ ਏ ਮਨ ਉਦਾਸੀ, ਕਿ ਏ ਮਨ ਅਵਰਨ ਸਦਾ ਅਵਨਾਸੀ, ਕਿ ਏ ਮਨ ਚੰਚਲ ਕਿ ਏ ਮਨ बैरागी, इस मन को ममता कित्थों लागी, पंडित इस मन का करो विचार, अवर के बहुत पड़े उठावै भार। रहाओ। ਮਲਾਰ ਮਹੱਲਾ ਤੀਜਾ, ਘਰ ਦੂਜਾ। ਇਹ ਸਤਿਗੁਰੂ ਅਮਰਦਾਸ ਜੀ ਦਾ ਸ਼ਬਦ ਹੈ। ਇੱਕ ਓਂਕਾਰ ਸਤਿਗੁਰ ਪ੍ਰਸਾਦ। ਇੱਕ ਜਿਹੜੇ ਪੂਰਨ ਬ੍ਰਹਮ ਹਨ, ਜਿਨ੍ਹਾਂ ਦੀ ਇੱਛਾ ਸ਼ਕਤੀ ਓਂਕਾਰ ਹੁਕਮ ਹੈ, ਸਤਿਗੁਰ ਪ੍ਰਸਾਦ। ਉਹਨਾਂ ਨੇ ਜਿਹੜਾ ਗੁਰਬਾਣੀ ਉਪਦੇਸ਼ ਆਪਾਂ ਨੂੰ ਦਿੱਤਾ ਹੈ, ਸਤਿਗੁਰ ਪ੍ਰਸਾਦ ਸੱਚ ਦੇ ਗਿਆਨ ਦਾ ਪ੍ਰਸਾਦ ਹੈ। ਸੱਤ ਨੂੰ ਕਿਵੇਂ ਮਿਲਿਆ ਜਾਂਦਾ ਹੈ, ਸੱਤ ਤੱਕ ਕਿਵੇਂ ਪਹੁੰਚਣਾ ਹੈ, ਉਹਦੇ ਬਾਰੇ ਜਾਣਕਾਰੀ ਹੈ। ਜਿਹੜਾ ਇਹ ਜਾਣਕਾਰੀ ਨੂੰ ਲੈ ਲਏਗਾ ਉਹਨੂੰ ਪ੍ਰਸਾਦ ਮਿਲ ਜਾਏਗਾ, ਉਹਨੂੰ ਸਮਝ ਆ ਜਾਏਗੀ। ਜਿਹਨੂੰ ਸਮਝ ਆਉਂਦੀ ਹੈ ਗੁਰਬਾਣੀ ਵਿੱਚੋਂ ਕਿ ਸੱਚ ਤੱਕ ਕਿਵੇਂ ਪਹੁੰਚਣਾ ਹੈਗਾ, ਉਹਨੂੰ ਪ੍ਰਸਾਦ ਮਿਲ ਰਿਹਾ ਹੈ। ਹੁਣ ਗੁਰਬਾਣੀ ਕਹਿ ਰਹੀ ਹੈ ਕਿ ਇਹ ਮਨ ਗਿਰਹੀ ਹੈ, ਕਿ ਇਹ ਮਨ ਉਦਾਸੀ ਹੈਗਾ। ਕਿ ਜਿਹੜਾ ਮਨ ਹੈ ਗਿਰਹੀ ਮਤਲਬ ਗ੍ਰਿਸ਼ਤੀ ਵੀ ਕਹਿ ਦਿੰਦੇ ਹੈਗੇ, ਜਿਵੇਂ ਕਹਿੰਦੇ ਕਿ ਗ੍ਰਿਸ਼ਤੀ ਹੈਗਾ, ਘਰ-ਬਾਰ ਵਸਾਇਆ ਹੈਗਾ। ਕਿ ਇਹ ਮਨ ਉਦਾਸੀ ਹੈ, ਉਦਾਸੀ ਜਿਵੇਂ ਘਰ ਨੂੰ ਛੱਡ ਕੇ ਬਾਹਰ ਤੁਰਿਆ ਫਿਰਦਾ ਹੈਗਾ, ਬਾਹਰ ਰੱਬ ਨੂੰ ਲੱਭਦਾ ਫਿਰਦਾ, ਉਦਾਸ ਹੈਗਾ। ਉਦਾਸ ਦਾ ਮਤਲਬ ਹੁੰਦਾ ਉੱਚਤਮ ਆਸ। ਉੱਚਤਮ ਆਸ ਕੀ ਹੈ? ਏਕ ਆਸ ਰੱਖੋ ਮਨ ਮਾਹੇ। ਜਿਹੜਾ ਸੱਚ ਨੂੰ ਸਮਝਣ ਦੀ ਇੱਕੋ ਇੱਛਾ ਹੈਗੀ ਆ, ਉਹ ਉਦਾਸੀ ਹੈ। ਜੇ ਸੱਚ ਨੂੰ ਸਮਝਣ ਦੀ ਇੱਛਾ ਹੈ ਤੇ ਉਹ ਇੱਛਾ ਵੀ ਪੂਰੀ ਗੁਰਬਾਣੀ ਦੇ ਉਪਦੇਸ਼ ਨਾਲ ਹੀ ਹੋਣੀ ਹੈ। ਪਰ ਜੇ ਬਾਹਰ ਲੱਭਦਾ ਫਿਰਦਾ ਜੰਗਲਾਂ ਵਿੱਚ ਤਾਂ ਉਧਰੋਂ ਤਾਂ ਇਹ ਪੂਰੀ ਹੋਣ ਵਾਲੀ ਨਹੀਂ ਹੈਗੀ ਹੈ। ਕਿ ਇਹ ਮਨ ਅਵਰਨ ਸਦਾ ਅਵਨਾਸੀ, ਕਿ ਇਹ ਮਨ ਜਿਹੜਾ ਹੈਗਾ ਇੱਕ ਪਰਦਾ ਹੈ। ਅਵਰਨ ਹੁੰਦਾ ਉਹਦਾ ਮਤਲਬ ਕਿਸੇ ਚੀਜ਼ ਤੇ ਕੋਈ ਪਰਦਾ ਪਾ ਦੇਣਾ। ਹੁਣ ਮਨ ਦੇ ਉੱਤੇ ਪਰਦਾ ਪਿਆ ਹੈਗਾ ਮਾਇਆ ਦਾ ਪਿਆ ਹੈਗਾ। ਇਹਨੂੰ ਸਰੀਰ ਮਿਲ ਗਿਆ ਹੈਗਾ ਤੇ ਸਰੀਰ ਦੇ ਵਿੱਚ ਆਣ ਕਰਕੇ ਇਹ ਆਪਣੇ ਆਪ ਨੂੰ ਸਰੀਰ ਸਮਝਣ ਲੱਗ ਗਿਆ, ਜਦ ਕਿ ਇਹ ਸਦਾ ਅਵਨਾਸੀ, ਹਮੇਸ਼ਾ ਅਵਨਾਸੀ ਹੁੰਦਾ ਹੈਗਾ। ਇਹ ਜੰਮਣ ਮਰਨ ਤੋਂ ਬਾਹਰ ਹੈਗਾ। ਪਰ ਇਹਦੇ ਤੇ ਪਰਦਾ, ਭਰਮ ਦਾ ਪਰਦਾ ਪੈਣ ਕਰਕੇ ਇਹ ਆਪਣੇ ਆਪ ਨੂੰ ਸਰੀਰ ਸਮਝ ਰਿਹਾ ਹੈਗਾ ਤੇ ਇਹਦੇ ਤੇ ਅਵਰਨ ਹੈਗਾ, ਇਹਦੇ ਤੇ ਪਰਦਾ ਹੈਗਾ। ਇਹਦੇ ਤਾਂ ਸੱਚ ਦੇ ਵਿਚਕਾਰ ਇੱਕ ਤਰੇੜ ਹੈਗੀ ਆ। ਸਤਿਗੁਰੂ ਜੀ ਕਹਿੰਦੇ ਕੀ ਇਹ ਮਨ ਚੰਚਲ ਹੈਗਾ ਜਾਂ ਬੈਰਾਗੀ ਹੈਗਾ। ਚੰਚਲ ਜਿਹੜਾ ਹੁੰਦਾ ਹੈਗਾ, ਜਿਹੜੀ ਬੁੱਧੀ ਸੋਚਦੀ ਰਹਿੰਦੀ ਹੈਗੀ ਹੈ ਨਾ, ਉਹਨੂੰ ਚੰਚਲ ਕਿਹਾ ਗਿਆ। ਤੇ ਬੈਰਾਗੀ ਦਾ ਮਤਲਬ ਹੁੰਦਾ ਹੈ ਜਿਹਨੇ ਮਾਇਆ ਦੀਆਂ ਇੱਛਾ ਵੱਲੋਂ ਧਿਆਨ ਨੂੰ ਮੋੜ ਕੇ ਸੱਚ ਨੂੰ ਸਮਝਣ ਵਿੱਚ ਲਾ ਦਿੱਤਾ ਹੁੰਦਾ ਹੈ। ਚੰਚਲ ਮਤ ਬਾਰਕ ਬਪਰੇ ਕੀ, ਸਰਪ ਅਗਨੀ ਕਰ ਮੇਲੇ, ਮਾਤਾ ਪਿਤਾ ਕੰਠ ਲਾਏ ਰਾਖੇ, ਆਨੰਦ ਸਹਿਜ ਤਬ ਖੇਲੇ। ਮਨ ਜਿਹੜਾ ਹੈਗਾ ਇਹਦੇ ਅੰਦਰ ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਚ ਹੈ। ਇਹਦੇ ਅੰਦਰ ਜਦੋਂ ਮਾਇਆ ਦੀਆਂ ਇੱਛਾਵਾਂ ਹੋ ਜਾਂਦੀਆਂ ਹੈਗੀਆਂ ਤੇ ਇਹ ਅੱਗ ਨਾਲ ਖੇਡਦਾ ਹੈਗਾ, ਕਿਉਂਕਿ ਇਹ ਬਾਰਕ ਹੈਗਾ। ਇਹਦੀ ਮੱਤ ਚੰਚਲ ਹੈਗੀ। ਜਿਵੇਂ ਛੋਟਾ ਬੱਚਾ ਜਿੰਨਾ ਚਿਰ ਉਹਨੂੰ ਸਮਝ ਨਹੀਂ ਹੁੰਦੀ ਤੋ ਇੱਧਰ ਉੱਧਰ ਭੱਜਦਾ ਹੈ, ਘਰਦਿਆਂ ਨੂੰ ਫਿਕਰ ਹੀ ਰਹਿੰਦਾ ਹੈ ਕਿ ਕਿਤੇ ਬਾਹਰ ਸੱਟ ਚੋਟ ਨਾ ਲਵਾ ਲਵੇ। ਇਸੇ ਤਰ੍ਹਾਂ ਇਹ ਮਨ ਜਿਹੜਾ ਹੈਗਾ ਜਦੋਂ ਮਾਇਆ ਦੀਆਂ ਇੱਛਾਵਾਂ ਕਰਦਾ ਹੈ ਤਾਂ ਇਹਦੀ ਮੱਤ ਚੰਚਲ ਹੁੰਦੀ ਹੈ। ਪਰ ਜਦੋਂ ਇਹ ਗੁਰਬਾਣੀ ਦੇ ਉਪਦੇਸ਼ ਨੂੰ ਲੈ ਲੈਂਦਾ ਹੈਗਾ, ਉਹਨੂੰ ਸਮਝਣ ਲੱਗ ਜਾਂਦਾ ਹੈਗਾ, ਫਿਰ ਜਿਹੜਾ ਮਾਤ ਪਿਤਾ ਕੰਠ ਲਾਏ ਰਾਖੇ, ਆਨੰਦ ਸਹਿਜ ਤਬ ਖੇਲੇ। ਹਰ ਜੀਉ ਮਾਤਾ ਹਰ ਜੀਉ ਪਿਤਾ। ਹਰੇ ਆਪਣਾ ਮਾਤਾ ਹੈ ਤੇ ਹਰੇ ਪਿਤਾ ਹੈ। ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹੀ ਆਪਣਾ ਮਾਤਾ ਹੈ, ਉਹੀ ਪਿਤਾ ਹੈ। ਮਤ ਮਾਤਾ ਪਿਤਾ ਹੈ। ਸੰਤੋਖ ਜਿਹੜੀ ਮਤ ਹੈਗੀ ਮਾਤਾ ਹੈਗੀ ਆ, ਜਿਹੜੀ ਬੁੱਧ ਹੈਗੀ ਉਹ ਮਾਤਾ ਹੈਗੀ ਆ, ਤੇ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਪਿਤਾ ਹੈਗਾ।
ਤੇ ਜੇ ਉਹਨੂੰ ਲੈਣ ਲੱਗ ਜਾਵੇ ਆਨੰਦ ਸਹਿਜ, ਫਿਰ ਇਹਦੇ ਅੰਦਰ ਆਨੰਦ ਪੈਦਾ ਹੋ ਜਾਂਦਾ, ਇਹਦੀ ਜਾਗਰਤ ਅਵਸਥਾ ਹੋ ਜਾਂਦੀ ਹੈਗੀ ਆ। ਮੈਂ ਹੂੰ ਪਰਮ ਪੁਰਖ ਕਾ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਤੇ ਇਹ ਪਰਮ ਪੁਰਖ ਦਾ ਦਾਸ ਬਣ ਜਾਂਦਾ ਹੈਗਾ ਤੇ ਫਿਰ ਜਿਹੜਾ ਸੰਸਾਰ ਹੈ ਇਹਨੂੰ ਇੱਕ ਤਮਾਸ਼ਾ ਲੱਗਦਾ, ਇੱਕ ਖੇਲ ਲੱਗਦਾ ਹੈਗਾ। ਤੇ ਇਸ ਤਰ੍ਹਾਂ ਜਿਹੜੀ ਇਹ ਚੰਚਲ ਮਤ ਨੂੰ ਜਦੋਂ ਤਿਆਗ ਦਿੰਦਾ ਹੈ ਫਿਰ ਇਹ ਬੈਰਾਗੀ ਬਣ ਜਾਂਦਾ ਹੈਗਾ। ਜਦੋਂ ਇਹਨੇ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕੀਤਾ ਹੈ ਅਤੇ ਸੱਚ ਨੂੰ ਸਮਝਣ ਵਿੱਚ ਲੱਗਾ, ਉਹ ਨਿਡਰ ਬੈਰਾਗੀ ਹੈਗਾ। ਪਰ ਜਦੋਂ ਇਹਦੇ ਸੱਚ ਅੰਦਰੋਂ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਫਿਰ ਉਹ ਨੁਰਾਗੀ ਬਣ ਜਾਂਦਾ ਹੈਗਾ। ਸਤਿਗੁਰੂ ਜੀ ਉਪਦੇਸ਼ ਕਰਦੇ ਨੇ, ਇਸ ਮਨ ਕੋ ਮਮਤਾ ਕਿੱਥੋਂ ਲੱਗੀ? ਮਨ ਨੂੰ ਜਿਹੜੀ ਕਿ ਮਮਤਾ ਜਿਹੜੀ ਇਹਨੂੰ ਆਪਣੇ ਸਰੀਰ ਦੇ ਨਾਲ ਮੋਹ ਕਿੱਥੋਂ ਲੱਗਿਆ ਹੈਗਾ, ਅਟੈਚਮੈਂਟ ਇਹਦੀ ਕਿਵੇਂ ਹੋ ਗਈ? ਪੰਡਤ ਇਸ ਮਨ ਦਾ ਵਿਚਾਰ ਕਰੋ। ਹੋਰ ਜਿਹੜਾ ਪੜ੍ਹਨਾ ਪੜ੍ਹਾਉਣਾ ਉਹਦੇ ਨਾਲ ਤਾਂ ਮਨ ਤੇ ਭਾਰ ਹੀ ਪੈਂਦਾ ਹੈਗਾ। ਰਹਾਓ ਹਉਮੈ ਮੋਹ ਭਰਮ ਪੈ ਪਾਰ। ਪਹਿਲਾਂ ਤਾਂ ਭਰਮ ਪੈਦਾ ਹੋਇਆ, ਉਹਦੇ ਨਾਲ ਵਿੱਚ ਤਰੇੜ ਪੈਦਾ ਹੋ ਗਈ। ਤਰੇੜ ਪੈਦਾ ਹੋਣ ਤੋਂ ਬਾਅਦ ਫਿਰ ਇਹਨੂੰ ਰਾਮ ਗਰਭ ਦੇ ਵਿੱਚ ਇਹ ਆ ਗਿਆ ਹੈਗਾ, ਇਹਨੂੰ ਸਰੀਰ ਮਿਲ ਗਿਆ ਹੈਗਾ ਤੇ ਸਰੀਰ ਦੇ ਨਾਲ ਦੀ ਅਟੈਚਮੈਂਟ ਹੋ ਗਈ ਆ ਤੇ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ ਤੇ ਸਰੀਰ ਦੇ ਜਾਣ ਦਾ ਇਹਨੂੰ ਭੈ ਹੈਗਾ। ਭੈ ਦੇ ਕਰਕੇ ਇਹਦੇ ਤੇ ਇਹ ਭਾਰ ਹੈਗਾ। ਇਸ ਤਰ੍ਹਾਂ ਇਹ ਸਾਰੇ ਜਿਹੜੇ ਹੈਗੇ ਇਹਨਾਂ ਦਾ ਹੀ ਭਾਰ ਹੈਗਾ। ਭਾਰ ਨੂੰ ਜੇ ਖਤਮ ਕਰਨਾ ਹੈਗਾ ਉਹ ਜੋ ਸੇਵ ਹੈ ਸ਼ਬਦ ਸਾਰ ਗਾਖੜੀ ਬਿਕਮਕਾਰ ਤੇ ਨਰ ਭਵ ਤਾਰੀ ਕੀਏ ਨਿਰਭਾਰ। ਹੁਣ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਲੈਣਾ ਸ਼ੁਰੂ ਕਰ ਦਈਏ, ਉਹਨੂੰ ਮੰਨ ਲਈਏ, ਉਹਦੇ ਅਨੁਸਾਰ ਚੱਲੀਏ ਤੇ ਉਹਨੂੰ ਆਪਣੇ ਮਨ ਤੇ ਲਾਗੂ ਕਰੀਏ ਤਾਂ ਇਹ ਜਿਹੜਾ ਭਾਰ ਖਤਮ ਹੋ ਸਕਦਾ ਹੈਗਾ। ਤੇ ਜਿਹੜਾ ਹੋਰ ਜਿੰਨਾ ਵੀ ਆਪਾਂ ਗਿਆਨ ਲੈਂਦੇ ਆ ਉਹਦੇ ਨਾਲ ਸਗੋਂ ਕਿ ਭਾਰ ਹੋਰ ਵੱਧਦਾ ਹੈਗਾ, ਹੋਰ ਅਗਿਆਨਤਾ ਵੱਧ ਰਹੀ ਹੈਗੀ ਆ। ਮਾਇਆ ਮਮਤਾ ਕਰਤੇ ਲਾਈ ਇਹੋ ਹੁਕਮ ਕਰ ਸ੍ਰਿਸ਼ਟ ਉਪਾਈ। ਗੁਰ ਪ੍ਰਸਾਦੀ ਬੂਝੋ ਭਾਈ ਸਦਾ ਰਹੋ ਹਰ ਕੀ ਸਰਣਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਹੜੀ ਮਾਇਆ ਹੈਗੀ ਆ ਨਾ, ਇਹ ਜਿਹੜਾ ਸਰੀਰ ਦੇ ਨਾਲ ਜਿਹੜਾ ਮੋਹ ਹੈਗਾ ਨਾ, ਇਹ ਜਿਹੜਾ ਫਿਜ਼ੀਕਲ ਬਾਡੀ ਹੈਗੀ ਆ ਨਾ, ਇਹਦੇ ਨਾਲ ਜਿਹੜੀ ਅਟੈਚਮੈਂਟ ਹੈਗੀ ਆ ਇਹ ਕਰਤੇ ਨੇ ਲਾਈ ਹੈ। ਕਰਤੇ ਨੇ ਕਿਉਂ ਲਾਈ ਹੈ? ਕਿਉਂਕਿ ਇਹ ਤੋਂ ਬਗੈਰ ਜਿਹੜਾ ਆਪਣਾ ਜਿਹੜਾ ਕੰਮ ਉਹ ਪੂਰਾ ਨਹੀਂ ਹੋ ਸਕਦਾ। ਪ੍ਰਾਣੀ ਆਇਆ ਲਾਹਾ ਲੈਣ ਲੱਗਿਆ ਕਿਤ ਕਫਕੜੇ। ਹੁਣ ਪ੍ਰਾਣੀ ਲਾਹਾ ਲੈਣ ਆਇਆ ਸੀ ਸਰੀਰ ਲੈ ਕੇ। ਲਾਹਾ ਕੀ ਲੈਣਾ ਸੀ? ਇਹਨਾਂ ਗਿਆਨ ਇੰਦਰੀਆਂ ਦੀ ਵਰਤੋਂ ਦੇ ਨਾਲ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਹੈ, ਬੁੱਝਣਾ ਹੈ, ਉਹਦੇ ਅਨੁਸਾਰ ਚੱਲਣਾ ਹੈਗਾ। ਪਰ ਜੇ ਇਹਦੀ ਬਜਾਏ ਦੂਸਰਾ ਕੋਈ ਕੰਮ ਕਰ ਰਿਹਾ ਹੈ ਤੇ ਤਾਂ ਜਿਹੜਾ ਇਹਦਾ ਕੰਮ ਪੂਰਾ ਨਹੀਂ ਹੋ ਰਿਹਾ, ਸਗੋਂ ਕਿ ਇਹਦਾ ਸਮਾਂ ਜਿਹੜਾ ਨਿਸ਼ਚਿਤ ਹੈ ਉਹ ਖਤਮ ਹੋ ਜਾਣਾ। ਕਹਿੰਦੇ ਮਾਇਆ ਮਮਤਾ ਤਾਂ ਕਰਤੇ ਨੇ ਲਾਈ ਸੀ, ਇਹ ਹੁਕਮ ਕਰਕੇ ਸ੍ਰਿਸ਼ਟੀ ਪੈਦਾ ਕੀਤੀ ਸੀ। ਇਹੋ ਹੁਕਮ ਕਰ ਸ੍ਰਿਸ਼ਟ ਪਾਈ। ਇਹ ਹੁਕਮ ਕਰਕੇ ਸ੍ਰਿਸ਼ਟੀ ਪਾਈ ਸੀ ਕਿ ਜਿਨ੍ਹਾਂ ਦੇ ਅੰਦਰ ਕਮੀ ਪੈਦਾ ਹੋਈ ਹੈ ਉਹਨਾਂ ਦੀ ਕਮੀ ਨੂੰ ਦੂਰ ਕਰਨ ਦੇ ਲਈ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ। ਇਸ ਕਰਕੇ ਜਿਹੜੇ ਪਾਪ ਪੁੰਨ ਦੋਨੋਂ ਪਾਈ, ਦੋਨੋਂ ਮਿਲ ਕੇ ਸ੍ਰਿਸ਼ਟ ਪਾਏ। ਹੁਣ ਦੋ ਵਿਚਾਰ ਹੋਣ ਕਰਕੇ ਇੱਕ ਤਾਂ ਹੁਕਮ ਦੇ ਵਿੱਚ ਚੱਲਣ ਦਾ ਤੇ ਇੱਕ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਦਾ, ਦੋ ਵਿਚਾਰ ਹੋਣ ਕਰਕੇ ਇਹ ਸ੍ਰਿਸ਼ਟੀ ਪੈਦਾ ਹੋਈ ਹੈ। ਇਹਨਾਂ ਦੋ ਵਿਚਾਰਾਂ ਦੇ ਕਰਕੇ ਪ੍ਰਥਮੇ ਵਸਿਆ ਸਤ ਕਾ ਖੇੜਾ ਤ੍ਰਿਤੀਏ ਮੇ ਕਿਛ ਭੈਦ ਤੇੜਾ। ਹੁਣ ਪਹਿਲਾਂ ਤਾਂ ਇਹ ਸੱਚ ਦਾ ਖੇੜਾ, ਸਾਰੇ ਸੱਚ ਸਰੂਪ ਹੀ ਸੀਗੇ ਤੇ ਜਦੋਂ ਤਰੇੜ ਜਿਹਨਾਂ ਦੇ ਅੰਦਰ ਤਰੇੜ ਪੈਦਾ ਹੋ ਗਈ ਆ ਤੇ ਉਹ ਫਿਰ ਦੁਤੀਆ ਅਰਧ ਸਮਾਇਆ। ਉਹ ਫਿਰ ਸਰੀਰ ਦੇ ਵਿੱਚ ਅੱਧਾ ਸਮਾਇਆ ਹੋਇਆ ਹੈਗਾ, ਅੱਧਾ ਸਾਹ ਲੈ ਰਿਹਾ ਹੈਗਾ ਸਰੀਰ ਦੇ ਵਿੱਚ, ਜਿਹੜਾ ਉਹ ਸਰੀਰ ਨੂੰ ਵਰਤ ਕੇ ਗਿਆਨ ਵਿੱਚ ਵਾਧਾ ਕਰ ਰਿਹਾ ਹੈਗਾ। ਗੁਰ ਪ੍ਰਸਾਦੀ ਬੂਝੋ ਭਾਈ ਸਦਾ ਰਹੋ ਹਰ ਕੀ ਸਰਨਾਈ। ਗੁਰ ਪ੍ਰਸਾਦ ਦੇ ਨਾਲ ਇਹ ਬੁੱਝਿਆ ਜਾਂਦਾ ਹੈਗਾ, ਸਦਾ ਰਹੋ ਹਰ ਕੀ ਸਰਨਾਈ। ਜੇ ਆਪਾਂ ਹਰ ਦੀ ਸ਼ਰਨ ਵਿੱਚ ਚੱਲ ਜਾਈਏ, ਹੁਕਮ ਦੀ ਸ਼ਰਨ ਵਿੱਚ ਚੱਲ ਜਾਈਏ, ਭਾਣੇ ਦੀ ਸ਼ਰਨ ਵਿੱਚ ਸਦਾ ਰਹੀਏ ਤੇ ਫਿਰ ਜਿਹੜਾ ਗੁਰ ਪ੍ਰਸਾਦ ਮਿਲ ਜਾਂਦਾ ਹੈਗਾ, ਉਸ ਗੁਰ ਪ੍ਰਸਾਦ ਦਾ ਮਤਲਬ ਗੁਰਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਗੁਰਬਾਣੀ ਫਿਰ ਆਪਾਂ ਨੂੰ ਦੱਸਦੀ ਹੈ ਕਿ ਆਪਾਂ ਕਰਨਾ ਕੀ ਹੈ ਤੇ ਉਹ ਜਿਹੜਾ ਉਹ ਸੋਝੀ ਜਿਹੜੀ ਹੈ, ਉਹ ਸੋਝੀ ਦੀ ਮਦਦ ਦੇ ਨਾਲ ਫਿਰ ਇਹ ਬੁੱਝਿਆ ਜਾਂਦਾ ਹੈਗਾ ਕਿ ਆਪਾਂ ਅਸਲ ਵਿੱਚ ਕਿਸ ਕੰਮ ਲਈ ਆਏ ਸੀ ਤੇ ਉਹ ਕੰਮ ਕਰਨਾ ਹੈਗਾ। ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੇ ਆਂਦਨ ਏਕੋ ਨਾਮ ਬਖਾਣੇ। ਸਤਿਗੁਰ ਕੀ ਉਹ ਦੀਖਿਆ ਲੈ ਸਤਿਗੁਰ ਆਗੇ ਸੀਸ ਧਰੇ। ਸਦਾ ਅਲੱਗ ਰਹੇ ਨਿਰਵਾਣ ਸੋ ਪੰਡਤ ਦਰਗਹਿ ਪ੍ਰਵਾਨ। ਗੁਣੀ ਸਾਚ ਬਚਨ ਦਾ ਸੋ ਪੰਡਤ ਜੋ ਮਨ ਪ੍ਰਮੋਦੇ ਰਾਮ ਨਾਮ ਆਤਮ ਮੈਂ ਸੋਧੇ। ਕਹਿੰਦੇ ਅਸਲੀ ਪੰਡਤ ਉਹ ਹੈ ਜਿਹੜਾ ਆਪਣੇ ਮਨ ਨੂੰ ਬ੍ਰਹਮ ਦਾ ਗਿਆਨ ਦਿੰਦਾ ਹੈਗਾ, ਆਤਮ ਗਿਆਨ ਦਿੰਦਾ ਹੈ ਤੇ ਰਾਮ ਨਾਮ ਜਿਹੜਾ ਉਹ ਹਿਰਦੇ ਵਿੱਚ ਸੋਧਦਾ ਹੈਗਾ, ਹਿਰਦੇ ਵਿੱਚ ਵਿਚਾਰ ਕਰਦਾ ਹੈਗਾ। ਹਰ ਕਾ ਵਿਲੋਭਨਾ ਵਿਲੋਭ ਮੇਰੇ ਭਾਈ ਸਹਿਜ ਵਿਲੋਭੋ ਕੇ
ਤਤ ਨ ਜਾਈ, ਕਿ ਸਹਿਜ ਅਵਸਥਾ ਵਿੱਚ ਸਾਵਧਾਨ ਇਕਾਗਰਚਿਤ ਹੋ ਕੇ ਉਹ ਬੁਲਾਉਂਦਾ ਹੈਗਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈਗਾ, ਉਹ ਪੰਡਤ ਹੈ। ਰਾਮ ਨਾਮ ਸਾਰ ਰਸ ਪੀਵੇ, ਉਸ ਪੰਡਤ ਕੇ ਉਪਦੇਸ਼ ਜਗ ਜੀਵੇ। ਉਹ ਰਾਮ ਨਾਮ ਦਾ ਜਿਹੜਾ ਸਾਰ ਰਸ ਹੈਗਾ, ਉਹ ਤਤ ਗਿਆਨ ਆ, ਜਿਹੜੀ ਸੋਝੀ ਆਉਂਦੀ ਉਹ ਪੀਂਦਾ ਹੈਗਾ। ਉਹ ਜਿਹੜਾ ਉਪਦੇਸ਼ ਜੇ ਕਿਸੇ ਨੂੰ ਲੋੜ ਹੈ ਤਾਂ ਉਹ ਦਿੰਦਾ ਹੈ, ਤਾਂ ਉਹ ਵੀ ਉਹਦੇ ਨਾਲ ਤਰ ਸਕਦਾ। ਇਸ ਤਰ੍ਹਾਂ ਕਹਿੰਦਾ ਜਿਹੜਾ ਪੰਡਤ ਤਿੰਨਾਂ ਗੁਣਾਂ ਦੀ ਰਜਗੁਣ, ਤਮਗੁਣ, ਸਤਗੁਣ ਕਹੀਏ, ਇਹ ਸਭ ਤੇਰੀ ਮਾਇਆ। ਇਹ ਤਿੰਨੇ ਅਵਗੁਣ ਹੈਗੇ ਆ, ਪਰ ਮਨ ਨੇ ਇਹਨਾਂ ਨੂੰ ਗੁਣ ਮੰਨਿਆ ਹੋਇਆ ਹੈਗਾ ਭਰਮ ਦੇ ਕਰਕੇ। ਇਹਨਾਂ ਦੀ ਪੰਡ ਨੂੰ ਜੇ ਉਤਾਰ ਦੇਵੇ, ਆਂਦਨ ਏਕੋ ਨਾਮ ਬਖਾਣੇ। ਫਿਰ ਦਿਨ ਰਾਤ ਇੱਕੋ ਹੀ ਨਾਮ, ਇੱਕੋ ਨਾਮ ਹੁਕਮ ਹੈ, ਸਿਮਰਤੀ ਸਤਿਗੁਰੀ ਦੀਆ ਬੁਝਾਏ। ਹੁਣ ਇੱਕੋ ਨਾਮ ਜਿਹੜਾ ਹੁਕਮ ਹੈਗਾ, ਉਹਦਾ ਵਖਾਣ ਕਰਦਾ ਹੈ। ਫਿਰ ਜਿਹੜਾ ਤਿੰਨ ਗੁਣਾਂ ਦੀ ਪੰਡ ਉਤਾਰ ਦਿੰਦਾ ਹੈ, ਜਿਹਨੇ ਤਿੰਨ ਗੁਣਾਂ ਦੀ ਪੰਡ ਚੁੱਕੀ ਹੈਗੀ ਆ, ਉਹਦੇ ਸਿਰ ਤੇ ਇਹਨਾਂ ਦਾ ਭਾਰ ਹੈਗਾ, ਤੇ ਭਾਰ ਦੇ ਕਰਕੇ ਭਰਮ ਹੈਗਾ, ਤੇ ਭਰਮ ਦੇ ਕਰਕੇ ਉਹ ਗੁਰਬਾਣੀ ਦੇ ਅਰਥ ਸਰੀਰ ਨਾਲ ਜੋੜ ਕੇ ਕਰਦਾ ਹੈਗਾ। ਇਹ ਪਛਾਣ ਹੈਗੀ ਆ ਕਿ ਤਿੰਨ ਗੁਣਾਂ ਦੀ ਉਹਨੇ ਪੰਡ ਉਤਾਰੀ ਹੈ, ਜੋ ਸਿਰ ਤੇ ਚੁੱਕੀ ਹੈਗੀ ਆ। ਜਿਵੇਂ ਕਹਿ ਦਿੰਦਾ ਕਿ ਜੇ ਕਿਸੇ ਨੇ ਸਿਰ ਤੇ ਕੂੜੇ ਦਾ ਟੋਕਰਾ ਚੁੱਕਿਆ ਹੈਗਾ, ਤੇ ਉਹਦੇ ਉੱਤੇ ਤਾਂ ਪੈਣਾ ਹੀ ਪੈਣਾ ਹੈਗਾ। ਇਸ ਤਰ੍ਹਾਂ ਜਿਹਨੇ ਪੰਡ ਚੁੱਕੀ ਹੈ ਤਿੰਨਾਂ ਗੁਣਾਂ ਦੀ, ਉਹਦੇ ਗਿਆਨ ਵਿੱਚ ਉਹ ਸਵਾਦ ਦੀ ਜਿਹੜੀ ਸਮੈਲ ਆਉਣੀ ਹੈਗੀ ਆ। ਸਤਿਗੁਰ ਕੀ ਉਹ ਦੀਖਿਆ ਲੈ, ਸਤਿਗੁਰ ਆਗੇ ਸੀਸ ਧਰੇ। ਸੱਚ ਦੇ ਗਿਆਨ ਦੀ ਉਹ ਦੀਖਿਆ ਲੈਂਦਾ ਹੈਗਾ, ਤੇ ਸੱਚ ਦੇ ਗਿਆਨ ਅੱਗੇ ਆਪਣਾ ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨੀਏ ਪਾਈਏ। ਤਨ ਮਨ ਧਨ ਉਹ ਅੱਗੇ ਸੱਚ ਦੇ ਅੱਗੇ ਸੌਂਪਿਆ ਹੁੰਦਾ ਹੈ, ਭਾਵ ਆਪਣੇ ਮਨ ਦੀ ਮਰਜ਼ੀ ਛੱਡੀ ਹੁੰਦੀ ਹੈ ਤੇ ਹੁਕਮ ਵਿੱਚ ਚੱਲਦਾ ਹੈਗਾ। ਪੂਰੇ ਗੁਰ ਕੀ ਪੂਰੀ ਦੇਖਿਆ, ਜਿਸ ਮਨ ਵਸੈ ਤਿਸ ਸਾਚ ਪ੍ਰੀਖਿਆ। ਹੁਣ ਜਿਹੜਾ ਪੂਰਾ ਗਿਆਨ ਹੈਗਾ, ਜਿਹਨੇ ਪੂਰਾ ਗਿਆਨ ਲੈ ਲਿਆ ਹੁੰਦਾ ਹੈ, ਫਿਰ ਉਹਦੀ ਪ੍ਰੀਖਿਆ ਹੁੰਦੀ ਹੈ। ਜਿਸ ਮਨ ਵਸੈ ਤਿਸ ਸਾਚ ਪ੍ਰੀਖਿਆ। ਜਿਹਦੇ ਮਨ ਵਿੱਚ ਵਸ ਜਾਂਦਾ, ਫਿਰ ਉਹਦੀ ਸੱਚ ਦੀ ਪ੍ਰੀਖਿਆ ਹੁੰਦੀ ਹੈ। ਸੱਚ ਦਾ ਇਮਤਿਹਾਨ ਹੁੰਦਾ ਹੈਗਾ ਕਿ ਉਹਦੇ ਹਿਰਦੇ ਵਿੱਚ ਵਸਿਆ ਹੈ ਜਾਂ ਨਹੀਂ ਵਸਿਆ ਹੈ। ਕਿਉਂਕਿ ਜਿਵੇਂ ਸੰਸਾਰ ਵਿੱਚ ਆਪਾਂ ਜੇ ਕੋਈ ਪੜ੍ਹਾਈ ਕਰਦਾ ਹੈਗਾ, ਉਹਦੀ ਐਂਡ ਵਿੱਚ ਐਗਜ਼ਾਮ ਹੁੰਦਾ, ਉਹਦਾ ਐਗਜ਼ਾਮੀਨੇਸ਼ਨ ਹੁੰਦਾ ਹੈ, ਜਾਂ ਉਹਦਾ ਪ੍ਰੀਖਣ ਹੁੰਦਾ ਹੈ। ਉਹਦੀ ਪ੍ਰੀਖਿਆ ਹੁੰਦੀ ਹੈ ਕਿ ਇਹਨੇ ਜੋ ਪੜ੍ਹਾਇਆ ਗਿਆ, ਇਹਨੂੰ ਸਿਲੇਬਸ ਹੈ, ਉਹਦੀ ਇਹਨੂੰ ਸਮਝ ਹੈ। ਇਸੇ ਤਰ੍ਹਾਂ ਗੁਰਬਾਣੀ ਵਿੱਚ ਜੋ ਗੁਰਬਾਣੀ ਦਾ ਉਪਦੇਸ਼ ਆਪਾਂ ਜੇ ਸਿੱਖਿਆ ਪਹਿਲਾਂ ਲੈਂਦੇ ਆਪਾਂ, ਤੇ ਫਿਰ ਜੇ ਉਹ ਲੈ ਲਈ ਸਿੱਖਿਆ ਹੈਗੀ, ਉਹਨੂੰ ਮਨ ਤੇ ਲਾਗੂ ਕਰ ਦੋ ਤਾਂ ਦੀਖਿਆ ਬਣ ਜਾਂਦੀ ਹੈਗੀ ਆ। ਹੁਣ ਦੀਖਿਆ ਜਿਹੜੀ ਹੈਗੀ ਆ, ਜੇ ਦੀਖਿਆ ਉਹਦੇ ਕੋਲ ਹੈ, ਜੇ ਉਹਦੇ ਮਨ ਵਿੱਚ ਹੁਣ ਵਸ ਗਿਆ ਹੈਗਾ, ਤੇ ਉਹਦੀ ਪ੍ਰੀਖਿਆ ਇਹ ਹੋਗੀ, ਫਿਰ ਉਹ ਜਿਹੜਾ ਸੱਚ ਦਾ ਗਿਆਨ ਹੈਗਾ, ਆਤਮ ਗਿਆਨ ਹੈਗਾ, ਬ੍ਰਹਮ ਗਿਆਨ ਹੈ, ਉਹਦੀ ਵਿਆਖਿਆ ਕਰੇਗਾ, ਉਹਦਾ ਵਖਾਣ ਕਰੇਗਾ। ਇਹ ਉਹਦੀ ਨਿਸ਼ਾਨੀ ਹੈਗੀ ਹੈ। ਤਾਂ ਪਤਾ ਲੱਗੇਗਾ ਕਿ ਉਹਨੂੰ ਸਮਝ ਆਈ ਹੈ ਕਿ ਨਹੀਂ ਆਈ ਹੈ। ਜੇ ਕੋਈ ਚੁੱਪ ਕਰਕੇ ਕਹੇ ਮੈਨੂੰ ਤਾਂ ਪਤਾ, ਕਹਿੰਦਾ ਦੱਸ ਤਾਂ ਸਹੀ ਹੈ ਕੀ, ਕਹਿੰਦਾ ਦੱਸਿਆ ਨਹੀਂ ਜਾ ਸਕਦਾ। ਤਾਂ ਕਹਿੰਦੇ ਕਾਹੇ ਰੇ ਵਕਵਾਦ ਲਾਇਓ, ਜਿਨ ਪਾਇਓ ਤਿਨੀ ਛਪਾਇਓ। ਵੀ ਜਿਨ੍ਹਾਂ ਨੇ ਪਾਇਆ ਉਹਨਾਂ ਨੇ ਛਪਾਇਆ ਹੈਗਾ, ਜਿਹੜੇ ਪਾ ਲੈਂਦੇ ਉਹਨਾਂ ਨੇ ਤਾਂ ਇਹ ਵਿਖਿਆਨ ਕੀਤਾ ਹੈਗਾ। ਗੁਰਬਾਣੀ ਵਿੱਚ ਜਿਹੜਾ ਵਿਖਿਆਨ ਹੈ ਉਹਨਾਂ ਨੇ ਕੀਤਾ, ਜਿਨ੍ਹਾਂ ਨੇ ਪਾਇਆ ਹੈਗਾ, ਤੇ ਉਹ ਉਹਨਾਂ ਦੀ ਉਹ ਪ੍ਰੀਖਿਆ ਹੈਗੀ ਆ। ਪ੍ਰੀਖਿਆ ਦੇ ਵਿੱਚ ਉਹਨਾਂ ਨੇ ਇਹ ਆਪਣਾ ਗੁਰਬਾਣੀ ਦਾ ਜਿਹੜਾ ਬਾਣੀ ਸੁਣੀ ਆ ਬਿਨਾਂ ਕੰਨਾਂ ਤੋਂ, ਗੁਰਬਾਣੀ ਦਾ ਜਿਹੜਾ ਅੱਖਰੀ ਰੂਪ ਹੈ ਪੋਥੀ ਸਾਹਿਬ ਵਿੱਚ ਆਪਾਂ ਨੂੰ ਮਿਲਿਆ ਹੈਗਾ। ਹੁਣ ਜੇ ਕੋਈ ਇਹ ਗਿਆਨ ਉਪਦੇਸ਼ ਨੂੰ ਲੈ ਲਊਗਾ, ਫਿਰ ਉਹ ਬੁਲਾਇਆ ਬੋਲਦਾ ਹੈਗਾ। ਤੇ ਇਸ ਤਰ੍ਹਾਂ ਇਹ ਸਾਜ ਪ੍ਰੀਖਿਆ ਹੈਗੀ ਆ। ਸਦਾ ਅਲੱਗ ਰਹੇ ਨਿਰਵਾਣ, ਸੋ ਪੰਡ ਦਰਗੇ ਪ੍ਰਵਾਣ। ਕਹਿੰਦੇ ਫਿਰ ਉਹ ਸਦਾ ਅਲੱਗ ਰਹਿੰਦਾ ਹੈਗਾ। ਨਿਰਵਾਣ ਮਤਲਬ ਜਿੰਨਾ ਚਿਰ ਆਪਣੇ ਮਨ ਦੇ ਵਿੱਚ ਇੱਛਾਵਾਂ ਹੈਗੀਆਂ ਮਾਇਆ ਦੀਆਂ, ਤੇ ਉਹ ਆਪਣੀਆਂ ਜਿਹੜੀਆਂ ਹੈਗੀਆਂ ਉਹ ਬਾਹਰ ਮੁਖੀ ਇੱਛਾਵਾਂ ਤਾਂ ਬਾਹਰ ਹੀ ਪ੍ਰਗਟ ਹੋਣੀਆਂ ਹੈਗੀਆਂ। ਹੁਣ ਜਦੋਂ ਕੋਈ ਸੱਚ ਦੇ ਗਿਆਨ ਨੂੰ ਲੈਂਦਾ ਹੈਗਾ, ਉਹ ਨਿਰਵਾਣ ਪਦ ਪਾਉਂਦਾ। ਨਿਰਵਾਣ ਪਦ ਦਾ ਮਤਲਬ ਹੈਗਾ ਕਿ ਉਹਦੀਆਂ ਮਨ ਦੀਆਂ ਇੱਛਾਵਾਂ ਖਤਮ ਹੋ ਜਾਣੀਆਂ ਹੈਗੀਆਂ, ਤੇ ਫਿਰ ਜੋ ਸੱਚ ਹੈਗਾ ਉਹਦੀ ਗੱਲ ਕਰਦਾ ਹੈਗਾ। ਸੋ ਪੰਡਤ ਦਰਗੇ ਪ੍ਰਵਾਨ। ਸਤਿਗੁਰੂ ਜੀ ਕਹਿ ਰਹੇ ਹਨ ਕਿ ਉਹ ਜਿਹੜਾ ਪੰਡਤ ਹੈਗਾ ਦਰਗੇ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈਗਾ। ਸਭਨਾ ਮੈਂ ਏਕੋ ਏਕ ਵਖਾਣੇ, ਜਾਂ ਏਕੋ ਵੇਖੇ ਤਾਂ ਏਕੋ ਜਾਣੇ। ਜਾਕੋ ਬਖਸ਼ੇ ਮੇਲੇ ਸੋਏ, ਇੱਥੇ ਉੱਥੇ ਸਦਾ ਸੁਖ ਹੋਏ। ਫਿਰ ਉਹ ਕਹਿੰਦੇ ਸਾਰਿਆਂ ਦੇ ਵਿੱਚ ਏਕੋ ਏਕ ਦਾ ਵਖਾਣ ਕਰਦਾ। ਸਾਰੇ ਇੱਕ ਤੋਂ ਹੀ ਦੋ ਹੋਏ ਹੈਗੇ ਆ, ਉਹਦੀ ਗੱਲ ਕਰਦਾ ਹੈਗਾ। ਜਾਂ ਇੱਕੋ ਵੇਖੇ ਤੇ ਜਦੋਂ ਸਾਰਿਆਂ ਦੇ ਵਿੱਚ ਇੱਕ ਨੂੰ ਦੇਖਦਾ ਹੈਗਾ,
ਤਾਂ ਉਸਨੇ ਇੱਕ ਨੂੰ ਜਾਣਿਆ ਹੁੰਦਾ ਹੈ। ਕਹਿੰਦੇ ਇਹ ਵਿਸ਼ਵ ਸੰਸਾਰ ਤੋਂ ਦੇਖਦੇ ਇਹੋ ਹਰ ਕਾ ਰੂਪ ਹੈ। ਕਹਿੰਦੇ ਜਿਹੜਾ ਵਿਸ਼ਵ ਸੰਸਾਰ ਤੁਸੀਂ ਦੇਖਦੇ ਹਰ ਦਾ ਇਹ ਰੂਪ ਹੈਗਾ। ਹਰ ਦਾ ਰੂਪ ਹੈ, ਹਰ ਨਹੀਂ ਹੈਗਾ। ਹਰ ਫਿਜ਼ੀਕਲ ਬਾਡੀ ਨਹੀਂ ਹੈ, ਹਰ ਅਕਾਲ ਮੂਰਤ ਹੈ। ਪਰ ਉਹ ਇਸ ਮੂਰਤ ਨੂੰ ਪ੍ਰਗਟ ਕਰਨ ਦੇ ਲਈ ਇਹ ਸਰੀਰ ਜਿਹੜਾ ਹੈਗਾ, ਜਿਨ੍ਹਾਂ ਦੇ ਅੰਦਰ ਕਮੀ ਹੈਗੀ, ਉਹ ਧਾਰਨ ਕਰਦੇ ਹੈਗੇ ਆ। ਤੇ ਜਦੋਂ ਧਾਰਨ ਕਰਕੇ ਦੂਜੇ ਤੇ ਜੇ ਇੱਕੋ ਜਾਣੇ, ਹੁਣ ਦੂਜਾ ਜਿਹੜਾ ਫਿਜ਼ੀਕਲ ਬਾਡੀ ਹੈਗਾ, ਹੁਣ ਜਾਂ ਦੂਜਾ ਕਹ ਲਓ ਮਾਇਆ ਦਾ ਗਿਆਨ ਹੈਗਾ, ਉਹਦੇ ਵਿੱਚੋਂ ਜਿਹੜਾ ਇੱਕ ਨੂੰ ਜਾਣ ਲੈਂਦਾ ਕਿ ਇਹਦੇ ਵਿੱਚ ਇੱਕ ਕੀ ਹੈਗਾ, ਸੱਚ ਕੀ ਹੈਗਾ, ਉਹਨੂੰ ਕਹਿੰਦੇ ਜਾਕੋ ਬਖਸ਼ੇ ਮੇਲੇ ਸੋ, ਉਹਨੂੰ ਫਿਰ ਬਖਸ਼ ਦਿੰਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ। ਇੱਥੇ ਉੱਥੇ ਸਦਾ ਸੁਖ ਹੋਏ, ਫਿਰ ਉਹਨੂੰ ਇੱਥੇ ਤਾਂ ਉੱਥੇ ਸਦਾ ਸੁਖ ਹੋ ਜਾਂਦਾ। ਸਦਾ ਸੁਖ ਤਾਂ ਹੀ ਹੋਏਗਾ ਜੇ ਸੱਚ ਦੀ ਸੋਝੀ ਹੋਏਗੀ। ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਖ ਲਿਆ। ਜਿਹੜਾ ਹਰ ਦਾ ਸੇਵਕ ਉਹ ਹਰ ਵਰਗਾ ਬਣ ਜਾਂਦਾ ਹੈ। ਜਦੋਂ ਉਹਨੂੰ ਸੱਚ ਦਾ ਗਿਆਨ ਹੋ ਗਿਆ ਤਾਂ ਹਰ ਵਰਗਾ ਬਣ ਗਿਆ। ਫਿਰ ਉਹਦੇ ਸਰੀਰ ਦਾ ਭੇਦ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਥੇ ਉੱਥੇ ਫਿਰ ਸਦਾ ਸੁਖ ਹੋਏ। ਫਿਰ ਉਹਨੂੰ ਇੱਥੇ ਦੀ ਵੀ ਸਮਝ ਆ ਜਾਂਦੀ ਹੈ ਕਿ ਮੈਂ ਸਰੀਰ ਵਿੱਚ ਕਿਉਂ ਪਾਇਆ ਗਿਆ, ਤੇ ਉੱਥੇ ਫਿਰ ਜਾਣ ਦਾ ਜਿਹੜਾ ਉਹ ਗਿਆਨ ਲੈ ਲੈਂਦਾ ਹੈ। ਇਸ ਤਰ੍ਹਾਂ ਉਹਨੂੰ ਸਦਾ ਸੁਖ ਹੋ ਜਾਂਦਾ ਹੈ। ਕਹਿਤ ਨਾਨਕ ਕਵਨ ਵਿਧੀ ਕਰੇ ਕਿਆ ਕੋਏ, ਸੋਈ ਮੁਕਤ ਜਾਕੋ ਕਿਰਪਾ ਹੋਏ। ਆਨ ਦਿਨ ਹਰ ਗੁਣ ਗਾਵੈ ਸੋਏ, ਸ਼ਾਸਤਰ ਵੇਦ ਕੀ ਫਿਰ ਕੂਕ ਨਾ ਹੋਏ। ਸਤਿਗੁਰ ਜੀ ਉਪਦੇਸ਼ ਕਰਦੇ ਹਨ। ਕੋਈ ਕਹਿੰਦੇ ਕਿਹੜੀ ਵਿਧੀ ਕਰ ਸਕਦਾ ਹੈ? ਕਹਿੰਦੇ ਅਸਲ ਵਿੱਚ ਮੁਕਤ ਉਹ ਹੁੰਦਾ ਹੈ ਜੇ ਤੇ ਕਿਰਪਾ ਹੁੰਦੀ ਹੈ। ਕਿਰਪਾ ਉਹ ਤੇ ਹੋਏਗੀ ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਲਾਏਗਾ, ਸੁਣੇਗਾ, ਮੰਨੇਗਾ, ਉਹਦੇ ਅਨੁਸਾਰ ਚੱਲੇਗਾ। ਫਿਰ ਦਿਨ ਰਾਤ ਉਹ ਹਰ ਦੇ ਗੁਣਾਂ ਦਾ ਵਿਖਿਆਨ ਕਰਦਾ ਕਿ ਜਿਹੜਾ ਇੱਕ ਹੈ ਉਹਦੇ ਵਿੱਚ 8 ਗੁਣ ਹੈਗੇ। ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਤਾਂ ਮੈਂ ਅਕੁਲ ਮਹਾਨਿਧੀ ਰਾਇਆ। ਅਸ਼ਟਮੀ ਅਸ਼ਟਾਤ ਦੀ ਕਾਇਆ ਹੈਗੀ ਆ, ਜਿਹੜੀ ਆਕਾਸ਼ ਵਿੱਚ ਸਰੀਰ ਹੈਗਾ, ਜਿਹੜਾ ਆਕਾਸ਼ ਵਿੱਚ ਜੋਤ ਹੈਗੀ ਆ, ਉਹਦੇ ਵਿੱਚ 8 ਗੁਣ ਹੈਗੇ ਆ। ਤੇ ਉਹ ਅਕੁਲ ਹੈਗਾ, ਉਹਦਾ ਕੋਈ ਕੁੱਲ ਬੰਸ ਵਰਨ ਜਾਤ ਨਹੀਂ ਹੈਗੀ। ਉਹ ਮਹਾਨਿਧੀ ਰਾਇਆ ਹੈ। ਮਹਾ ਜਿਹੜਾ ਖਜ਼ਾਨਾ ਹੈਗਾ ਨਾ, ਸੱਚ ਦਾ ਖਜ਼ਾਨਾ ਹੈਗਾ, ਉਹਦੇ ਕੋਲ ਹੈਗਾ, ਤੇ ਉਹਦੇ ਗੁਣਾਂ ਦਾ ਵਿਖਾਣ ਕਰਦਾ ਹੈਗਾ। ਤੇ ਉਹ ਜਿਹੜਾ ਹੈਗਾ ਉਹ ਗੁਣ ਗਾਉਂਦਾ ਹੈਗਾ। ਸ਼ਾਸਤਰ ਵੇਦਾਂ ਦਾ ਜਿਹੜਾ ਪਾਇਆ ਹੋਇਆ ਭਰਮ ਹੈਗਾ ਉਹਦੇ ਤੇ ਅਸਰ ਨਹੀਂ ਕਰਦਾ, ਜਿਹਨੂੰ ਇਹ ਸੋਝੀ ਹੋ ਜਾਂਦੀ ਹੈਗੀ ਆ। ਸਿਮਰ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤੱਤੇ ਸਾਰ ਨਾ ਜਾਣੀ। ਤੱਤੇ ਸਾਰ ਨਾ ਜਾਣੀ ਗੁਰੂ ਬਾਝੋਂ, ਤੱਤੇ ਸਾਰ ਨਾ ਜਾਣੀ ਤਿਹੀ ਗੁਣੀ ਸੰਸਾਰ ਭ੍ਰਮ ਸੁੱਤਾ, ਸੁੱਤਿਆਂ ਰਹਿਣ ਬਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹੇ ਨਾਨਕ ਸੋ ਤਤ ਪਾਏ, ਜਿਸ ਨੂੰ ਆਨ ਦਿਨੋਂ ਹਰ ਲਿਵ ਲਾਗੈ, ਜਾਗਤ ਰਹਿਣ ਬਿਹਾਣੀ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਸਿਮਰ ਸ਼ਾਸਤਰ ਹੈਗਾ, ਪੁੰਨ ਪਾਪ ਦੀ ਵਿਚਾਰਧਾਰਾ ਹੈ, ਉਹਦੇ ਵਿੱਚ ਤੱਤ ਨਹੀਂ ਹੈ, ਉਹਦੇ ਵਿੱਚ ਸੱਚ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਆਪਣੀਆਂ ਸਾਖੀਆਂ ਹੈਗੀਆਂ, ਉਹ ਸਰੀਰਾਂ ਦੀਆਂ ਗੱਲਾਂ ਕਰਦੀਆਂ ਹੈਗੀਆਂ, ਉਹਦੇ ਵਿੱਚ ਵੀ ਤੱਤ ਨਹੀਂ ਹੈਗਾ। ਕਹਿੰਦੇ ਜਿਹੜੀ ਤੱਤ ਦੀ ਸਾਰ ਉਹਨਾਂ ਨੇ ਜਾਣੀ ਨਹੀਂ ਹੈਗੀ, ਤੇ ਗੁਰੂ ਬਾਝੋਂ ਤੇ ਜੇ ਇਹਦੇ ਵਿੱਚ ਗਿਆਨ ਨਹੀਂ ਹੈਗਾ, ਸੱਚ ਦਾ ਗਿਆਨ ਨਹੀਂ ਹੈਗਾ, ਜਿਹੜੀ ਤੱਤ ਦੀ ਸਾਰ ਹੈਗੀ ਆ, ਭਾਵ ਸੱਚ ਦੇ ਗਿਆਨ ਤੋਂ ਬਗੈਰ ਜਿਹੜੀ ਉਹ ਜਾਣੀ ਨਹੀਂ ਜਾ ਸਕਦੀ। ਕਿਉਂਕਿ ਤਿੰਨਾਂ ਗੁਣਾਂ ਦੇ ਵਿੱਚ ਸੰਸਾਰ ਭਰਮ ਦੇ ਹੋਣ ਕਰਕੇ ਸੁੱਤਿਆ ਪਿਆ ਹੈਗਾ, ਤੇ ਇਸ ਤਰ੍ਹਾਂ ਸੁੱਤਿਆਂ ਹੀ ਜਿਹੜਾ ਇਹ ਜੀਵਨ ਨਿਕਲ ਜਾਂਦਾ ਹੈਗਾ। ਆਪਾਂ ਸਵੇਰ ਨੂੰ ਉੱਠਣ ਨੂੰ ਜਾਗਣਾ ਮੰਨਦੇ ਹਾਂ, ਪਰ ਗੁਰਬਾਣੀ ਜਾਗਣਾ ਉਦੋਂ ਮੰਨਦੀ ਹੈ ਅੰਮ੍ਰਿਤ ਵੇਲਾ ਸੱਚ ਨਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਉਦੋਂ ਹੈ ਜਦੋਂ ਜਿਹੜਾ ਜਗਿਆਸੂ ਹੈਗਾ, ਇਹ ਜਿਹੜੀ ਭਰਮ ਦੀ ਨੀਂਦ ਵਿੱਚ ਉੱਠ ਕੇ ਜਾਗ ਜਾਂਦਾ ਹੈ, ਤੇ ਫਿਰ ਉਹ ਵਡਿਆਈ ਕਰਦਾ ਸੱਚ ਦੀ। ਕਹਿੰਦੇ ਗੁਰ ਕਿਰਪਾ ਤੇ ਸੇ ਜਨ ਜਾਗੇ। ਹੁਣ ਕਹਿੰਦੇ ਗਿਆਨ ਦੀ ਕਿਰਪਾ ਨਾਲ ਉਹ ਜਨ ਜਾਗਦੇ ਹਨ ਜਿਨ੍ਹਾਂ ਦੇ ਅੰਦਰ ਹਿਰਦੇ ਆਕਾਸ਼ ਵਿੱਚ ਹੁਕਮ ਪ੍ਰਗਟ ਹੋ ਜਾਂਦਾ ਹੈ, ਫਿਰ ਉਹ ਅੰਮ੍ਰਿਤ ਬਾਣੀ ਬੋਲਦੇ ਹਨ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਤੱਤ ਨੂੰ ਉਹ ਪਾਉਂਦੇ ਹਨ ਜਿਹੜੇ ਦਿਨ ਰਾਤ ਹਰ ਦੇ ਵਿੱਚ ਲਿਵ ਲਾ ਕੇ ਰੱਖਦੇ ਹਨ, ਅਤੇ ਜਾਗਰਤ ਅਵਸਥਾ ਵਿੱਚ ਰਹਿਣ ਬਿਹਾਣੀ। ਜਿਹੜੀ ਇਹ ਸੰਸਾਰ ਰੂਪੀ ਭਵ ਸਾਗਰ ਹੈਗਾ, ਅਗਿਆਨਤਾ ਰੂਪੀ ਰਾਤ ਹੈਗੀ ਆ, ਉਹ ਜਾਗਦੇ ਹੋਏ ਪਰਮੇਸ਼ਰ ਦੇ ਹੁਕਮ ਵਿੱਚ ਭਾਣੇ ਵਿੱਚ ਚੱਲ ਕੇ ਬਤਾਉਂਦੇ ਹਨ, ਉਹਦੇ ਅਨੁਸਾਰ ਚੱਲਦੇ ਹਨ, ਤੇ ਉਹ ਜਿਹੜੇ ਹੈਗੇ ਉਸ ਤੱਤ ਨੂੰ ਸਮਝਦੇ ਹਨ। ਸਤਿਗੁਰ ਕਾ ਭਾਣਾ ਚਿਤ ਰੱਖੋ, ਸੰਜਮ ਸੱਚਾ ਨੇਉ। ਨਾਨਕ ਐਥੇ ਸੁਖ ਅੰਦਰ ਰਖਸੀ, ਅੱਗੇ ਹਰਸਿਓ ਕੇਲ ਕਰਿਓ। ਹੁਣ ਜਿਹੜਾ ਸੱਚ ਦੇ ਗਿਆਨ ਨੂੰ ਸਮਝ ਕੇ ਜਿਹੜੀ ਸੋਝੀ ਆਈ ਹੈ,
ਉਸ ਸੋਝੀ ਦੀ ਬਦੌਲਤ ਉਹ ਸੋਝੀ ਨਾਲ ਭਾਣੇ ਨੂੰ ਬੁੱਝਣਾ ਹੈਗਾ। ਭਾਣੇ ਨੂੰ ਬੁੱਝਦਾ ਰਹਿੰਦਾ ਜਿਹੜਾ ਚਿੱਤ ਵਿੱਚ ਉਹ ਜਿਹੜੀ ਸੋਝੀ ਆਈ ਹੈ, ਜਿਹੜਾ ਬੁੱਝਿਆ ਹੈ, ਉਹ ਗਿਆਨ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਹਦੇ ਵਿੱਚ ਜਿਹੜਾ ਨਾਮ ਮਿਲਿਆ ਹੈਗਾ ਜਾਂ ਨਾਮ ਲੈਂਦਾ ਰਹਿੰਦਾ ਹੈ। ਸੱਚਾ ਸੰਜਮ ਕੀ ਹੈਗਾ ਵੀ ਥੋੜਾ ਥੋੜਾ ਕਰਕੇ ਗਿਆਨ ਲੈਂਦਾ ਰਹਿੰਦਾ ਹੈਗਾ ਅਤੇ ਭਾਣੇ ਦੇ ਨਾਲ ਹੀ ਨਿਉ ਰੱਖਦਾ ਹੈ, ਭਾਣੇ ਦੇ ਨਾਲ ਪ੍ਰੇਮ ਕਰਦਾ ਹੈਗਾ, ਭਾਣਾ ਮਿੱਠਾ ਲੱਗਦਾ ਹੈਗਾ। ਤੇ ਉਹ ਜਿਹੜਾ ਸਤਿਗੁਰ ਦਾ ਭਾਣਾ ਚਿੱਤ, ਜਿਹੜਾ ਸਤਿਗੁਰ ਦਾ ਭਾਣਾ ਚਿੱਤ ਵਿੱਚ ਰੱਖਦਾ, ਸੱਚ ਦੇ ਗਿਆਨ ਨੂੰ ਆਪਣੇ ਹਿਰਦੇ ਵਿੱਚ ਰੱਖਦਾ ਹੈਗਾ ਤੇ ਅੱਗੇ ਤੋਂ ਅੱਗੇ ਹੁਕਮ ਨੂੰ ਸਮਝਦਾ ਰਹਿੰਦਾ ਹੈਗਾ। ਨਾਨਕ ਇੱਥੇ ਸੁੱਖ ਅੰਦਰ ਰੱਖ ਸੀ, ਇੱਥੇ ਕਹਿੰਦੇ ਉਹਦੇ ਅੰਦਰ ਸੁੱਖ ਹੁੰਦਾ ਹੈ। ਅੱਗੇ ਹਰਸ਼ ਉਕੇਲ ਕਰਿਓ ਅਤੇ ਅੱਗੇ ਵੀ ਸਰੀਰ ਛੱਡਣ ਤੋਂ ਬਾਅਦ ਵੀ ਹਰ ਦੇ ਨਾਲ ਉਹ ਮੇਲ ਹੋ ਜਾਂਦਾ ਤਾਂ ਜਿਉਂਦੇ ਜੀ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰਿਆ, ਜਿਹੜਾ ਜਿਉਂਦੇ ਜੀ ਆਪਣੇ ਮਨ ਦੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈ, ਹੁਕਮ ਵਿੱਚ ਸਮਾ ਜਾਂਦਾ ਹੈ, ਭਾਣਾ ਉਹਨੂੰ ਚੰਗਾ ਲੱਗਣ ਲੱਗ ਜਾਂਦਾ ਹੈ ਤੇ ਉਹ ਫਿਰ ਉਹਦੇ ਅੰਦਰ ਇੱਥੇ ਵੀ ਸੁੱਖ ਹੁੰਦਾ ਹੈ ਤੇ ਅੱਗੇ ਵੀ ਜਦੋਂ ਸਰੀਰ ਛੱਡ ਦਿੰਦਾ ਹੈ ਤਾਂ ਉਹਦਾ ਹਰ ਦੇ ਨਾਲ ਹੀ ਕੇਅਰ ਕਰਦਾ, ਭਾਵ ਹਰ ਦੇ ਹੀ ਭਾਣੇ ਵਿੱਚ ਚੱਲਦਾ। ਇਸ ਤਰ੍ਹਾਂ ਉਸਨੂੰ ਸੁੱਖ ਹੁੰਦਾ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਕੁਐਸਚਨ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।